हेलो दोस्तों, साडा कल बैकयार्ड च ट्री अचानक ही अनफॉर्चुनेटली डिग पिया, बट किसी ਨੂੰ ਕੋਈ ਐਦਾਂ ਇੰਜਰੀ ਨਹੀਂ ਹੋਈ। ਸੋ ਦੈਟ ਵਾਸ ਦ ਥਿੰਗ। ਸੋ ਅੱਜ ਆਪਾਂ ਉਹਦੀ ਕਟਿੰਗ ਸ਼ਟਿੰਗ ਕਰਾਂਗੇ, ਦੇਖਾਂਗੇ ਕਿ ਇਸ ਨੂੰ ਕਿੱਦਾਂ ਬੈਕਅਪ ਕਰਨਾ। ਉਹਦੇ ਲਈ ਆਪਾਂ ਬੈਟਰੀਆਂ ਚਾਰਜਿੰਗ ਤੇ ਲਾਈਆਂ ਸੀ, ਆਲਮੋਸਟ ਰੈਡੀ ਨੇ। ਇਹ ਜਦੋਂ ਰੈਡੀ ਹੁੰਦੀ ਹੈ ਅਸੀਂ ਫਿਰ ਜਾਣੇ ਅੱਜ ਟਰੀ ਕੱਟਣ। दोस्तों फिर ये तो हरिया हो गया, ग्रीन सिग्नल मिल गया, मतलब बैटरी अपनी चार्ज है। आप इतों कट देंगे जी बैटरी चार्ज करने वाली है। ये लिथियम बैटरी हैगी है मिलवाकी दी, होम हार्डवेयर होम डिपो तो मिल जाती है। बस देखनी पैंदी है कि किहड़े सैटअप दी है, जिवें M18 है। चार्जिंग चला देना। ਇਹ ਸਾਡੀ 100 ਹੈਗੀ ਤੇ ਆ ਬੈਟਰੀ ਇਹਦੇ ਵਿੱਚ ਜਾਏਗੀ ਤੇ ਸਾਡੀ 100 ਹੁਣ ਕੰਮ ਕਰਨ ਲਈ ਤਿਆਰ ਹੈ। ਠੀਕ ਹੈ।
ਲੱਗੇ ਹੋਏ ਆ ਥੋੜਾ ਸੌਟ ਆਊਟ ਕਰਨੇ ਵੀ ਵੱਡੇ ਲੋਕ ਇੱਧਰ ਕਰ ਦਈਏ ਤੇ ਛੋਟੇ ਉੱਧਰ ਕਰ ਦਈਏ ਤਾਂ ਕਿ ਫਿਰ ਇਹਦਾ ਪ੍ਰੋਪਰ ਸੈਟਅਪ ਕਰਨ 'ਚ ਈਜ਼ੀ ਰਹੇਗਾ ਕੰਮ। ਕਲੀਨ ਅਪ ਕਰਨਾ ਜੇ ਕਾਫੀ ਪਿਆ ਵਾ ਲੱਗੇ ਹੋਏ ਆ ਥੋੜਾ ਜਿੰਨਾ ਹੋ ਸਕਦਾ ਅਸੀਂ ਕਰ ਲਾਂਗੇ।